ਕਿਵਿੰਡ ਦੇ ਨਜ਼ਦੀਕੀ ਪਿੰਡ ਤਤਲੇ ਦੇ ਵਿੱਚ ਇੱਕ ਅਨੋਖੀ ਘਟਨਾ ਵਾਪਰੀ ਹੈ ਜਿੱਥੇ ਸ਼ਰਬਤ ਸਮਝ ਕੇ ਦੋ ਬੱਚਿਆਂ ਦੇ ਵੱਲੋਂ ਜ਼ਹਿਰੀਲੀ ਦਵਾਈ ਨਿਗਲ ਲਈ ਗਈ ਜਿਸ ਦੇ ਚੱਲਦੇ ਉਹਨਾਂ ਦੀ ਮੌਤ ਹੋ ਗਈ ਹੈ। ਜਾਣਕਾਰੀ ਦੇ ਮੁਤਾਬਕ ਸਕੂਲ ਤੋਂ ਘਰ ਆਏ ਬੱਚਿਆਂ ਦੇ ਵੱਲੋਂ ਸ਼ਰਬਤ ਸਮਝ ਕੇ ਫਸਲਾਂ ਨੂੰ ਪਾਉਣ ਵਾਲੀ ਇੱਕ ਜ਼ਹਿਰੀਲੀ ਦਵਾਈ ਨੂੰ ਨਿਗਲ ਲਿਆ ਗਿਆ ਜਿਸ ਦੇ ਚੱਲਦੇ ਉਹਨਾਂ ਦੀ ਹਾਲਤ ਵਿਗੜੀ। ਦੋ ਦਿਨ ਬਾਅਦ ਉਹ ਠੀਕ ਵੀ ਹੋ ਗਏ ਲੇਕਿਨ ਫਿਰ ਅਚਾਨਕ ਦੁਬਾਰਾ ਉਹਨਾਂ ਦੀ ਹਾਲਤ ਵਿਗੜੀ ਤੇ ਉਹਨਾਂ ਨੂੰ ਬਚਾਇਆ ਨਹੀਂ ਜਾ ਸਕਿਆ। ਭੈਣ ਅਤੇ ਭਰਾ ਦੋਵਾਂ ਦੀ ਹੀ ਮੌਤ ਹੋ ਗਈ ਜਿਸ ਦੇ ਬਾਅਦ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਦੀ ਮਾਂ ਵੀ ਇਹ ਸਦਮਾ ਨਹੀਂ ਝੇਲ ਸਕੀ ਤੇ ਉਸਦੇ ਵੱਲੋਂ ਵੀ ਜ਼ਹਿਰੀਲੀ ਚੀਜ਼ ਨਿਗਲੀ ਗਈ ਹੈ। ਫਿਲਹਾਲ ਅੰਮ੍ਰਿਤਸਰ ਦੇ ਹਸਪਤਾਲ ਦੇ ਵਿੱਚ ਉਹ ਜ਼ਿੰਦਗੀ ਅਤੇ ਮੌਤ ਦੇ ਦਰਮਿਆਨ ਸੰਘਰਸ਼ ਕਰ ਰਹੀ ਹੈ ਜਦਕਿ ਪੂਰੇ ਪਰਿਵਾਰ ਦੇ ਵਿੱਚ ਸੋਗ ਦਾ ਮਾਹੌਲ ਹੈ। ਪੂਰੇ ਪਿੰਡ ਦੇ ਵਿੱਚ ਸਨਸਨੀ ਫੈਲੀ ਹੋਈ ਹੈ ਜਿੱਥੇ ਇੱਕੋ ਘਰ ਦੇ ਦੋ ਬੱਚਿਆਂ ਦੀ ਇਕੱਠਿਆਂ ਹੀ ਇਸ ਤਰੀਕੇ ਦੇ ਨਾਲ ਮੌਤ ਹੋ ਗਈ ਹੈ। ਦੱਸਿਆ ਜਾ ਰਿਹਾ ਕਿ ਜਦੋਂ ਬੱਚੇ ਸਕੂਲ ਤੋਂ ਵਾਪਸ ਆਏ ਸਨ ਤੇ ਮਾਂ ਨੂੰ ਉਹਨਾਂ ਨੇ ਭੁੱਖ ਲੱਗਣ ਦੀ ਗੱਲ ਕਹੀ ਤੇ ਮਾਂ ਕੁਝ ਦੇਰ ਦੇ ਵਾਸਤੇ ਘਰ ਤੋਂ ਬਾਹਰ ਦੁਕਾਨ ਤੇ ਕੁਝ ਸਮਾਨ ਲੈਣ ਚਲੇਗੀ ਜਿਸ ਦੇ ਆਉਂਦਿਆਂ ਨੂੰ ਬੱਚਿਆਂ ਨੇ ਹਰੇ ਰੰਗ ਦੀ ਸ਼ਰਬਤ ਵਾਲੀ ਸ਼ੀਸ਼ੀ ਸਮਝ ਕੇ ਜ਼ਹਿਰੀਲੀ ਦਵਾਈ ਪੀ ਲਈ ਸੀ ਜਿਸ ਦੇ ਚੱਲਦੇ ਹੀ ਉਹਨਾਂ ਦੇ ਅੰਦਰ ਜ਼ਹਿਰ ਦਾ ਇੰਨਾ ਅਸਰ ਹੋਇਆ ਕਿ ਉਹਨਾਂ ਨੂੰ ਬਚਾਇਆ ਨਹੀਂ ਜਾ ਸਕਿਆ ਤੇ ਦੋਵੇਂ ਬੱਚਿਆਂ ਦੀ ਮੌਤ ਹੋ ਗਈ ਜਿਸ ਦੇ ਬਾਅਦ ਹੁਣ ਉਹਨਾਂ ਦੀ ਮਾਂ ਵੀ ਜ਼ਿੰਦਗੀ ਅਤੇ ਮੌਤ ਦੇ ਵਿਚਾਲੇ ਜੂਝ ਰਹੀ ਹੈ। ਨਾਮ ਬਗੀਚਾ ਸਿੰਘ ਆ ਤੇ ਇਹਨਾਂ ਬੱਚਿਆਂ ਦਾ ਮੈਂ ਫਾਦਰ ਹਾਂ। 14 ਤਰੀਕ ਨੂੰ ਪੜ੍ਹ ਕੇ ਆਏ ਸੰਗਰਾਂਦ ਵਾਲੇ ਦਿਨ ਅਤੇ ਆਉਂਦਿਆਂ ਕਹਿੰਦੇ ਮਾਂ ਜੀ ਨੂੰ ਕਹਿੰਦੇ ਵੀ ਸਾਨੂੰ ਭੁੱਖ ਲੱਗੀ ਆ, ਖਾਣ ਨੂੰ ਜਾ ਰਹੇ ਕੋਈ ਦੁਕਾਨ ਤੋਂ। ਉਹ ਦੁਕਾਨ 'ਤੇ ਖਾਣ ਨੂੰ ਕੋਲ ਲੈਣ ਗਈ ਆ ਅਤੇ ਆਉਂਦਿਆਂ ਨੂੰ ਦਵਾਈ ਪਈ ਘਰ, ਉਹ ਇੰਨਾ ਪੜ੍ਹ ਕੇ ਪੀ ਲਈ ਆ, ਰੌਂਡਾ ਪਈ। ਹਾਂਜੀ, ਉਹ ਥੋੜ੍ਹੇ ਕਿਤੇ ਪੀ ਲਈ ਗਲਤੀ ਨਾਲ, ਸ਼ਰਬਤ ਲਿਖੇ ਵੀ ਸ਼ਰਬਤ ਆ ਹਰੇ ਰੰਗ ਦੀ। ਹਾਂਜੀ, ਅੰਮ੍ਰਿਤਸਰ ਲੈ ਗਏ ਰਾਮਦਾਸ, ਪਹਿਲੇ ਕੇਡੀ ਲੈ ਗਏ ਆ, ਕੇਡੀ ਤੋਂ ਫਿਰ ਰਾਮਦਾਸ ਲੈ ਗਏ, ਰਾਮਦਾਸ ਲੈ ਗਏ ਤੇ ਫਿਰ ਉੱਥੇ ਦਸ ਰਿਹਾ। ਹਾਂਜੀ, ਉੱਥੇ ਫਿਰ ਡੈਥ ਹੋ ਗਈ ਲੜਕੇ ਦੀ। ਹਾਂਜੀ, ਫਿਰ ਲੜਕੀ ਨੂੰ ਅਸੀਂ ਉੱਥੇ ਲੈ ਗਏ ਲੁਧਿਆਣੇ DMC। ਲੜਕੀ ਦੀ ਜਿਹੜੀ ਆ ਵੀ ਕੱਲ੍ਹ ਡੈਥ ਹੋਈ ਆ 28 ਤਰੀਕ ਨੂੰ, ਲੜਕੀ ਦੀ ਕੱਲ੍ਹ ਡੈਥ ਹੋਈ ਆ 28 ਤਰੀਕ ਨੂੰ। ਕੱਲ੍ਹ ਡੈਥ ਹੋਈ? ਹਾਂਜੀ, 28 ਅੱਜ ਸੰਸਕਾਰ ਕੀਤਾ, ਅੱਜ ਸੰਸਕਾਰ ਕੀਤਾ। ਅਤੇ ਪਤਾ ਲੱਗਾ ਕਿ ਉਹਨਾਂ ਦੀ ਮੰਮੀ ਨੇ ਦਵਾਈ ਪੀ ਲਈ? ਉਹ ਤਾਂ ਸਾਨੂੰ ਨਹੀਂ ਪਤਾ ਲੱਗਾ, ਉਹ ਤਾਂ ਡਾਕਟਰਾਂ ਤੋਂ ਬਾਅਦ 'ਚ ਪਤਾ ਲੱਗਾ, ਭਿੱਖੀ ਮੈਂ ਦਾਖਲ ਕਰਾਈ ਸੀ ਅਤੇ ਡਾਕਟਰਾਂ ਤੋਂ ਜਾਣਕਾਰੀ ਮਿਲੀ ਵੀ ਇਹਨੇ ਵੀ ਪੀਤੀ ਆ ਅਤੇ ਬੱਚੇ ਦਾ ਸਰਵਾਨੀ ਸਾਹਿਬ ਪਈ ਬੱਚਿਆਂ ਦਾ। ਹਾਂਜੀ, ਘਰਦਿਆਂ ਦਾ ਕੀ ਨਾਮ? ਲਖਵਿੰਦਰ ਕੌਰ ਆ। ਲਖਵਿੰਦਰ ਕੌਰ? ਹਾਂਜੀ। ਹੁਣ ਇਸ ਵੇਲੇ ਕਿੱਥੇ? ਇਹ ਵਕਤ ਪਹਿਲਾਂ ਉੱਥੇ ਆਪਣਾ ਲੁਧਿਆਣੇ DMC। ਹਾਂਜੀ, ਉੱਥੇ ਸ਼ਿਫਟ ਕਰਕੇ ਫਿਰ ਤਰਨ ਤਾਰਨ ਇੱਥੇ ਲੈਂਦੀ ਅੰਮ੍ਰਿਤਸਰ ਗੁਰੂ ਨਾਨਕ ਹੋਸਪਿਟਲ। ਕੰਡੀਸ਼ਨ ਡਾਕਟਰ ਤਾਂ ਕਹਿੰਦੇ ਅਸੀਂ ਵੀ ਯੂਰ ਲਾ ਰਹੇ ਹਾਂ ਆਪਣਾ ਪੂਰਾ। ਹਾਂਜੀ, ਅੱਗੇ ਲਹਿਰੂ ਦੇ ਵਾਸਤੇ। ਦੈਨਿਕ ਸਵੇਰਾ ਲਈ ਜਸਬੀਰ ਸਿੰਘ ਦੀ ਰਿਪੋਰਟ। ਆਲ ਵਰਲਡ ਓਪਨ ਚੈਲੰਜ 17 ਟਾਈਮ ਗੋਲਡ ਮੈਡਲਿਸਟ ਮੀਆਂ ਰਫੀਕ ਮੁਹੰਮਦ, ਪੰਡਿਤ ਮੌਲਵੀ ਬੇਗਮ ਤਾਂਤਰਿਕ, ਇਹਨਾਂ ਚੋਰਾ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਨਬਨ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ 31 ਘੰਟਿਆਂ ਵਿੱਚ ਸਮਾਧਾਨ। ਫ੍ਰੀ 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 ਮੀਆਂ ਰਫੀਕ ਮੁਹੰਮਦ, ਮੋਬਾਈਲ 84374 94648, 84374 94648।